ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ, ਵੈਲਕਮ ਟੂ ਮਾਈ ਯੂਟਿਊਬ ਚੈਨਲ ਰਿੱਪਲ ਚੱਡਾ। ਹੋਰ ਜੀ ਕੀ ਹਾਲ ਹੈ ਜੀ ਸਾਰਿਆਂ ਦੇ? ਮੈਂ ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਤੇ ਅੱਜ ਦਾ ਮੈਂ ਨਵਾਂ ਵਲੋਗ ਲੈ ਕੇ ਆਇਆ ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਆਪਣਾ ਸਾਰਾ ਵਲੋਗਿੰਗ ਸੈਟਅਪ। ਅਤੇ ਉਹਦੇ ਲਈ ਮੈਂ ਪਰਚੇਜ਼ ਕੀਤਾ ਸੀ ਗੋਪਰੋ ਹੀਰੋ 9। ਇਹਦੀ ਵੀ ਅੱਜ ਆਪਾਂ ਅਨਬੋਕਸਿੰਗ ਕਰਾਂਗੇ, ਅਤੇ ਹੋਰ ਵੀ ਜੋ ਵੀ ਮੈਂ ਆਪਣੀ ਵਲੋਗਿੰਗ ਲਈ ਯੂਜ਼ ਕਰਦਾ ਉਹ ਸਾਰੇ ਮੈਂ ਤੁਹਾਨੂੰ ਇਸ ਵਲੋਗ ਵਿੱਚ ਦਿਖਾਊਂਗਾ। ਕਰੀਏ ਫਿਰ ਵਲੋਗਿੰਗ ਸਟਾਰਟ। जी मैं अनबॉक्सिंग करन लगा अपने GoPro Hero 9 की। खोली इनू फिर देखो कि सोहना बॉक्स है। बॉक्स तो इलावा जो जो ये फीचर्स है तो अभी अपनी स्क्रीन से देख सकते हैं जो जो ये फीचर्स दिते गए हैं। बाकी होर खोली इनू फिर देखे गई है। चलो एक कैमरा नाले दी चार्जिंग केबल एक माउंट दिता है जिथे मर्जी तुसी इनू चिपका के अपने कैमरा वगैरह तुसी लगा सकते हो। कैमरा देखो कितना सोहना है, छोटा जिहा कैमरा आ। इहदे विच सानू पेपर उत्ते एक बुकलेट होनी है, एक किद्दां इहनूं यूज़ करना है, सारी इंस्ट्रक्शनस वगैरह दित्ती हुई हैं, ये पढ़ लिओ। ते जिहदे कोलों मैं परचेज़ कीता सी उहदे विच उहनां ने एक ईयर की एक्सटेंडेड वारंटी है जिहड़ी कि सानू इस वैबसाइट ते जाके लिंक करके फिर मिलेगी। चलो नैक्सट शुरू करिए। हुण सब तो मेन चीज़ जी आप GoPro Hero 9 की यूज़ करनी है ग्लास गार्ड। ये है ये स्क्रीन प्रोटेक्टर, वो बिना जो अभी यूज़ करा तो स्क्रैच पै जाने, तो जोड़े इन्ने पैसे खर्चे वह कोई फायदा ही नहीं होना। ये बैक स्क्रीन का गार्ड, ये दो वाइप्स है ड्राई से वैट नाल, ये है एक फ्रंट स्क्रीन या लेंस का। जिहड़ी थर्ड मोस्ट इंपोर्टेंट चीज़ ब्लॉगिंग ली वह हैगी ट्राईपोड। यह हैगा सिंपैक्स का ट्राईपोड है, मैं अपने लोकल मार्केट तो ही परचेज किया जो कि मैं तकरीबन 550 तक पै गया। ये ऑनलाइन भी ले सकते हैं जिदा रवे, बिल्ड क्वालिटी बहुत वधिया आ, काफ़ी स्ट्रोंग आ। नैक्सट चीज़ जी है GoPro प्लास्टिक केज, ये जो GoPro का प्रोटेक्टर कवर है। करिए ओपनिंग, ये भी मैं अमेजोन तो मंगवाया था। यूलानजी कंपनी का बहुत ही वधिया प्रोडक्ट है, ओपन हो जाता है। ये आप अपना कैमरा इंसर्ट कर सकते हैं, इधरों साइड तो भी ओपन हो जाता है। फ्रंट कि तुसी आ कवर नहीं लगाना, इन उतार के कवर मिले है नाल लगा सकते। ये भी अपना रेडी है। नैक्सट चीज़ हैगी है माइक, जे असी माइक यूज करना है इनडोर वास्ते तो चलो इन्नी जरूरत नहीं पैंदी, उहदी वैसे भी साउंड क्वालिटी बहुत वधिया। जे असी आउटसाइड यूज करना तो उहदे लई माइक चाहिए है जिहड़ा कि एयर डिस्टर्बेंस नूं रोकण लई यूज हुंदा आ। करिए फिर ओपनिंग स्टार्ट। चलो BOYA MM1 का माइक है, ये एक बुकलेट मिली है इंस्ट्रक्शन वगैरह दी हुई है। यह है माइक विंड प्रूफ माइक है,
ਇਹਦੇ ਨਾਲ ਸਾਨੂੰ ਦੋ ਕੇਬਲ ਮਿਲਦੀਆਂ ਆ, ਇੱਕ ਹੁੰਦੀ ਮੋਬਾਈਲ ਵਾਸਤੇ ਅਤੇ ਇਹ ਹੈਗੀ ਆ ਕੈਮਰੇ ਵਾਸਤੇ। ਜਿਹੜੀ ਮੋਬਾਈਲ ਵਾਸਤੇ ਆ ਉਹਦੇ 'ਤੇ ਬਣਿਆ ਹੁੰਦਾ ਮਾਈਕਰੋਫੋਨ ਵਗੈਰਾ, ਇਹ ਮੋਬਾਈਲ ਦੇ ਵੱਲ ਲੱਗਣੀ ਹੈ ਅਤੇ ਇਹ ਜਿਹੜੀ ਲੱਗਣੀ ਹੈ ਕੈਮਰੇ 'ਤੇ। ਇਹਦੇ ਨਾਲ ਸਾਡੇ ਇੱਕ ਮਾਊਂਟ ਦਿੱਤਾ ਆ ਅਤੇ ਨਾਲ ਇੱਕ ਕੈਰੀ ਬੈਗ ਦਿੱਤਾ ਆ। ਸਕਰੀਨ ਗਾਰਡ ਅਤੇ ਓਵਰਓ 'ਤੇ ਲੱਗ ਰਹੇ ਆ, ਜਿੱਦਾਂ ਤੁਸੀਂ ਵੀਡੀਓ 'ਤੇ ਦੇਖ ਸਕਦੇ ਹੋ। ਫਰੰਟ ਸਕਰੀਨ 'ਤੇ ਥੋੜ੍ਹਾ ਚਲੋ ਹੋ ਗਿਆ, ਸਹੀ ਨਹੀਂ ਲੱਗਾ, ਬਾਕੀ ਹੁਣ ਨੈਕਸਟ ਚੀਜ਼ ਦੀ ਵਾਰੀ ਹੈਗੀ ਆ, ਉਹ ਹੈਗਾ ਇਹਦਾ ਪ੍ਰੋਟੈਕਟਰ। ਇਹਦੇ ਵਿੱਚ ਆਪਾਂ ਇਹਨੂੰ ਲਗਾ ਕੇ ਫਿਰ ਮੈਂ ਤੁਹਾਨੂੰ ਅੱਗੇ ਦੱਸਾਂਗਾ। ਪ੍ਰੋਟੈਕਟਰ ਲਗਾਉਣ ਲਈ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਜਿਹੜਾ ਬੈਟਰੀ ਵਾਲਾ ਇੱਥੋਂ ਹੈਗਾ ਆ, ਇਹਨੂੰ ਅਸੀਂ ਰਿਮੂਵ ਕਰਨਾ ਪੈਣਾ ਆ। ਉਸ ਤੋਂ ਬਿਨਾਂ ਤੁਸੀਂ ਪ੍ਰੋਟੈਕਟਰ ਨਹੀਂ ਲਗਾ ਸਕਦੇ। ਇਹਨੂੰ ਰਿਮੂਵ ਕਿੱਦਾਂ ਕਰਨਾ ਆ, ਇਹਨੂੰ ਹਲਕਾ ਜਿਹਾ ਪ੍ਰੈਸ ਕੀਤਾ, ਓਪਨ ਕੀਤਾ, ਇੱਦਾਂ ਓਪਨ ਹੋ ਗਿਆ, ਇਹਨੂੰ ਖਿੱਚ ਕੇ ਇਹ ਅਲੱਗ ਹੋ ਗਿਆ। ਹੁਣ ਇਸ ਤੋਂ ਬਾਅਦ ਪ੍ਰੋਟੈਕਟਰ ਲਿਆ, ਇਹਦੇ ਵਿੱਚ ਇਹਨੇ ਈਜ਼ੀਲੀ ਫਿੱਟ ਹੋ ਜਾਣਾ। ਈਜ਼ੀਲੀ ਫਿੱਟ ਕਰਨ ਲਈ ਸਾਨੂੰ ਪਹਿਲਾਂ ਇਹਦਾ ਸਾਈਡ ਵਾਲਾ ਓਪਨ ਕਰਨਾ ਪੈਣਾ। ਓਪਨ ਕਰਕੇ ਜਿੱਦਾਂ ਪਿੱਛੋਂ ਵੀ ਸਾਨੂੰ ਓਪਨ ਕਰਨਾ ਪਏਗਾ, ਓਪਨ ਕਰਕੇ ਇੱਦਾਂ ਓਪਨ ਹੋ ਜਾਂਦਾ। ਇਹਦੇ ਵਿੱਚ ਉੱਪਰੋਂ ਆਪਣਾ ਫਿੱਟ ਕਰ ਦਿਓ, ਇਹਨੂੰ ਬੰਦ ਕਰ ਦੇਣਾ, ਕਵਰ ਨੂੰ ਲੋਕ ਲੱਗ ਜਾਂਦਾ, ਟੱਕ ਦੀ ਆ ਜਾਂਦੀ ਆ। ਉਸ ਤੋਂ ਬਾਅਦ ਇਹਨੂੰ ਵੀ ਬੰਦ ਕਰਤਾ, ਠੀਕ ਹੈ, ਇਹ ਸਾਡਾ ਹੋ ਗਿਆ ਪ੍ਰੋਟੈਕਟ। ਹੁਣ ਜਿਹੜੀ ਨੈਕਸਟ ਚੀਜ਼ ਆਉਂਦੀ ਆ ਉਹਦੇ ਵਾਸਤੇ, ਇਹ ਵੈਸੇ ਮੈਂ ਇਸ ਲਈ ਲਿਆਇਆ ਸੀਗਾ ਕਿਉਂਕਿ ਇਹਦੇ 'ਤੇ ਉੱਪਰ ਜਗ੍ਹਾ ਹੁੰਦੀ ਜਿੱਥੇ ਅਸੀਂ ਮਾਈਕ ਲਗਾ ਸਕਦੇ ਹਾਂ। ਸੋ ਮਾਈਕ ਆ ਗਿਆ ਆਪਣੇ ਕੋਲ ਬੋਇਆ ਦਾ, ਇਹਨੂੰ ਅਸੀਂ ਇਹਦੇ ਨਾਲ ਕਨੈਕਟ ਕਰਨਾ ਆ। ਕਨੈਕਟ ਲਗਾ ਕੇ ਇੱਦਾਂ ਇਹਨੂੰ ਟਾਈਟ ਕਰਕੇ ਕਨੈਕਟ ਕਰ ਲਿਆ। ਹੁਣ ਜਿਹੜੀ ਆਪਾਂ ਚੀਜ਼ ਲਿਆਉਂਦੀ ਸੀਗੀ ਮਾਈਕ ਕਨੈਕਟਰ, ਇਹਨੂੰ ਅਸੀਂ ਇਹਦੇ ਵਿੱਚ ਫਿੱਟ ਕਰਨਾ ਆ। ਜਿਹੜੀ ਵਾਇਰ ਆ ਇਹਨੂੰ ਆਪਾਂ ਲਗਾ ਦੇਣੀ ਇਸ ਤਰ੍ਹਾਂ, ਇਹਨੇ ਇੱਧਰ ਨੂੰ ਕਨੈਕਟ ਕਰਕੇ ਅਤੇ ਜਿਹੜੀ ਆਪਾਂ ਨੂੰ ਵਾਇਰ ਮਿਲੀ ਸੀ ਨਾਲ, ਉਹ ਆਪਾਂ ਮਾਈਕ ਤੋਂ ਮਾਈਕ ਜੈਕ ਦੇ ਵਿੱਚ ਲਗਾਵਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਇਹਦੇ ਨਾਲ ਦੋ ਵਾਇਰਾਂ ਆਉਂਦੀਆਂ, ਇਹ ਜਿਹੜੀ ਇੱਧਰ ਹੀ ਵਾਇਰ ਹੋਏਗੀ ਇਹ ਹੈਗੀ ਆ ਕੈਮਰੇ ਲਈ, ਅਤੇ ਜਿਹੜੀ ਨੋਰਮਲ ਵਾਇਰ ਹੋਏਗੀ ਇਹ ਹੈਗੀ ਆ ਮੋਬਾਈਲ ਵਾਸਤੇ। ਸੋ ਆਪਾਂ ਹੁਣ ਕੈਮਰੇ ਨਾਲ ਕਨੈਕਟ ਕਰਨੀ ਆ। ਇਹ ਆਪਾਂ ਲਗਾਤੀ ਇਸ ਸਾਈਡ ਕੈਮਰੇ ਦੀ ਬੈਕ ਸਾਈਡ 'ਤੇ, ਜਿਹੜੀ ਆ ਵਾਲੀ ਵਾਇਰ ਆ ਮਾਈਕ ਅਡਾਪਟਰ ਦਾ। ਹੁਣ ਜਿਹੜਾ ਨੈਕਸਟ ਕੰਮ ਹੈਗਾ ਉਹ ਹੈਗਾ ਟ੍ਰਾਈਪੋਡ ਦਾ, ਅਤੇ ਜਿਹੜੀ ਮੈਂ ਵੀਡੀਓ ਬਣਾ ਰਿਹਾ ਸਾਰੀ ਮੈਂ ਬਣਾ ਰਿਹਾ ਆਪਣੇ ਮੋਬਾਈਲ ਫੋਨ ਤੋਂ, ਅਤੇ ਹੁਣ ਅਸੀਂ ਆਪਣਾ ਇਹਨੂੰ ਕਨੈਕਟ ਕਰਨਾ ਆ ਟ੍ਰਾਈਪੋਡ ਦੇ ਨਾਲ। ਇਹਦੇ ਵਾਸਤੇ ਇੱਕ ਆਉਂਦਾ ਮਾਊਂਟ, ਇਹ ਮੈਂ ਇਹਦੇ 'ਤੇ ਲਗਾ ਦੂੰਗਾ, ਇਹ ਵੀ ਮੈਂ ਐਕਸਟਰਾ ਪਰਚੇਸ ਕੀਤਾ ਸੀਗਾ। ਵੈਸੇ ਕਈ ਟ੍ਰਾਈਪੋਡ ਇੱਧਰ ਵੀ ਆਉਂਦੇ ਜਿਹਨਾਂ ਦੇ ਨਾਲ ਇੱਧਰ ਅਮਾਊਂਟ ਆਉਂਦਾ ਆ, ਕਈ ਸੈਲਫੀ ਸਟਿੱਕ ਵੀ ਆਉਂਦੀ ਆ ਜਿਸ 'ਤੇ, ਇਹ ਫਿਕਸ ਹੀ ਹੁੰਦਾ ਆ। ਹੁਣ ਆਪਾਂ ਇਹਦੇ ਨਾਲ ਕਰਾਂਗੇ ਕਨੈਕਟ, ਅਤੇ ਲਓ ਜੀ ਹੋ ਗਿਆ ਮੇਰਾ ਹੁਣ ਸੈਟਅਪ ਬਿਲਕੁਲ ਰੈਡੀ। ਅਤੇ ਕਰੀਏ ਫਿਰ ਜਿਹੜੀ ਹੁਣ ਤੁਸੀਂ ਆਵਾਜ਼ ਸੁਣ ਰਹੇ ਹੋ ਉਹ ਵਿਦਾਊਟ ਮਾਈਕ ਅਤੇ ਮੇਰੇ ਮੋਬਾਈਲ ਤੋਂ ਆ, ਜਿਹੜੀ ਹੁਣ ਤੁਸੀਂ ਨੈਕਸਟ ਸੁਣੋਗੇ ਉਹ ਵਿਦ ਮਾਈਕ ਅਤੇ ਮੇਰਾ ਗੋਪਰੋ ਦਾ ਹੋਏਗਾ। ਹਾਂਜੀ, ਅਤੇ ਆਹ ਆਪਣਾ ਹੋ ਗਿਆ ਮਾਈਕ ਦਾ ਪੂਰਾ ਸੈਟਅਪ ਰੈਡੀ, ਅਤੇ ਹੁਣ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ ਇਹ ਮਾਈਕ ਦੀ ਆ, ਅਤੇ ਜਿਹੜੀ ਵੀਡੀਓ ਦੇਖ ਰਹੇ ਇਹ ਤੁਸੀਂ ਦੇਖ ਰਹੇ ਹੋ ਗੋਪਰੋ ਹੀਰੋ 9 ਤੋਂ, ਅਤੇ ਇਹਦੇ ਕਾਫੀ ਐਂਗਲ ਵੀ ਬਣ ਜਾਂਦੇ ਆ ਵਾਈਡ ਐਂਗਲ। ਇਹ ਮੇਰੇ ਖਿਆਲ 'ਚ ਨੋਰਮਲ ਤੋਂ ਸ਼ੂਟ ਹੋ ਰਿਹਾ ਆ, ਬਾਕੀ ਆਪਾਂ ਦੇਖਦੇ ਹਾਂ ਉਹਦੇ ਵਿੱਚ ਇਹਦੇ ਵਿੱਚ ਕਿਹੜਾ ਕਿਹੜਾ ਐਂਗਲ ਹੈ ਉਹ ਵੀ। ਬਾਕੀ ਇਹਦੀ ਸਟੇਬਲਾਈਜੇਸ਼ਨ ਵੀ ਦੇਖੋ ਕਿੰਨੀ ਸਮੂਥ ਹੈਗੀ ਆ, ਕੋਈ ਇਹਦੇ ਵਿੱਚ ਜ਼ਿਆਦਾ ਆਪਣਾ ਹਿਲਦਾ ਨਹੀਂ ਹੈਗਾ ਇਹ ਕੈਮਰਾ, ਜਿੱਦਾਂ ਆਪਣਾ ਮੋਬਾਈਲ ਵਿੱਚ ਤੁਸੀਂ ਦੇਖੇ ਹੀ ਹੋਣੇ ਆ ਮੇਰੀ ਪਿਛਲੀ ਵੀਡੀਓਜ਼ ਵਿੱਚ ਕਿ ਕਿੱਦਾਂ ਸ਼ੇਕ ਕਰਦੀ ਆ ਵੀਡੀਓ ਜਿੱਦਾਂ ਵੀ ਅਸੀਂ ਕੋਈ ਤੁਰਦੇ ਹਾਂ। ਇਹਦੇ ਵਿੱਚ ਨਹੀਂ ਇੱਦਾਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਤੁਰੋ, ਕੋਈ ਇੰਨੇ ਵੀਡੀਓ ਉਹਨੇ ਜ਼ਿਆਦਾ ਹਿੱਲਣਾ ਨਹੀਂ ਹੈਗਾ। ਬਸ ਇੰਨਾ ਹੀ ਸੀਗਾ, ਹੋਰ ਬਾਕੀ ਤੁਸੀਂ ਦੱਸੋ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।
वीडियो नूं लाइक शेयर ते कमेंट जरूर करो ते मिलते हैं फिर नैक्सट व्लॉग विच अज लिए इन्ना ही ओके बाय बाय टेक केयर थैंक यू